ਸ਼ੁਭ ਕਰੀ ਸਾਰਿਆਂ ਨੂੰ ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ ਤੇ ਮੈਂ ਤੁਹਾਡਾ ਆਪਣਾ ਸੌਰਵ ਸ਼ਰਮਾ ਪੀਪੀ ਤੇ ਅੱਜ ਆਪਾਂ ਜਾ ਰਹੇ ਹਾਂ ਘੁੰਮਣ ਮਣੀ ਮਹੇਸ਼ ਜੋ ਕਿ ਸ਼ੰਕਰ ਭਗਵਾਨ ਦੀ ਸ੍ਰਿਸ਼ਟੀ ਜਿੱਥੇ ਰਚੀ ਸ਼ੰਕਰ ਭਗਵਾਨ ਨੇ ਆ ਗਿਆ ਤੂੰ ਚਲੋ ਰੋਤੂ ਵੀ ਆ ਗਿਆ ਰੋਤੂ ਮੇਰਾ ਪਾਰਟਨਰ ਮੇਰੇ ਨਾਲ ਜਾਏਗਾ ਜੀ ਹੁਣ 5 ਵਜ ਗਏ ਸਵੇਰ ਦੇ ਚੱਲੀਏ ਸਾਰੇ ਵੇਟ ਕਰ ਰਹੇ ਚੰਗਾ ਮਾਲਾ ਜਾਗਰ ਤੂੰ ਪਾ ਲੈਣਾ ਹੈ ਜੋਰ ਤੇ ਬਾਹਰ ਚਲੋ ਠੀਕ ਆ ਫਿਰ ओके डाड़ा नहीं ठीक है जगड़ ही बंदा हाडा हो गया तैयार रुक नहीं बैग अगे करो हेलमेट तो लिया दो हेलमेट दो लैने हेलमेट कुछ नहीं होता दे दांगे दे दांगे यार हेलमेट दो मम्मी दूसरा हेलमेट भी दे मेरे वाला और साही वाला भी ये मेरा मिलते हैं हम अब 4-5 दिन के बाद राइडर साहब जाना पर शंकर भगवान के मंदिर मत्था टेक के चलिए शंकर भगवान के दर्शन करने चलो चलिए बाकी टीम मिली अपनी जाके बाकी टीम हमारी वेट कर रही है बंदे हाले सारे आ गए हुण एक बंदे दी वेट करे कहने अभी फाइनली पहुंच गया चलो चलो तो बस चल पिया हुण अहीं धार वाले रोड ते जाए कहने आ मणिमहेश पठानकोट से जावांगे धार धार तो दरोजी फिर चंबे वाले रोड तो जाके सीधे आप भरमौर फिर जावांगे मणिमहेश ये साडे चाचे का ढाबा धार वाले रोड से ए स्वीटी हूँ आप चाह चू पी के इतने चलते हैं तो और रुतु की कर रहा पिछे रुतु जय शंकर की चाचे का तरंगा उतार लीए चंगी तरह बनी इन तू डार्लिंग खोल एक रस्सी इत्थे बन एक रस्सी इत्थे बन्ने एक रस्सी और चौंक है इधर जी 6 किलोमीटर चंबा भी इधरों पै जाता है रोड तो रोड चंबा रह गया 25 किलोमीटर लंगर छक लिए संगत आ गई अड़िया खा हम लंगर रोला बड़ा पैदा ही सोर मैं सोर इधर किधर आ गया मैंने दिखे ना अगे बाद देखा बांदर मैं तेरी दी वीडियो बनाया गया था मां दा दी हाँ चल कोई गल लंगर छक लिया हूँ चलिए चंबे चंबा इतों रह गया 20 किलोमीटर
ਤੇ ਇਹ ਹੈਗਾ ਕਿੰਨਾ 18ਵਾਂ ਲੰਗਰ ਹੈ। ਅਸੀਂ ਪਠਾਨਕੋਟ ਤੋਂ ਸਾਰੇ ਲੰਗਰ ਗਿਣਦੇ ਆਏ ਹਾਂ ਕਿੰਨੇ ਆ, ਅਤੇ ਮਨੀਮਹੇਸ਼ ਤੱਕ ਸਾਰੇ ਲੰਗਰ ਗਿਣਦੇ ਆ। ਜਿਹੜਾ ਪਿੱਛੇ ਲੰਗਰ ਹੈ ਪਠਾਨਕੋਟ ਗਰੋਟੇ ਦਾ ਲੰਗਰ ਆ, ਗਰੋਟੇ ਸਾਡੇ ਘਰ ਤੋਂ ਹੈਗਾ 12 ਕਿਲੋਮੀਟਰ, ਉਹਨੇ ਲਾਇਆ ਲੰਗਰ। ਹੁਣ ਚਲੀਏ ਚੰਬੇ, ਅੱਗੇ ਕਹਿੰਦੇ ਰੋਡ ਖਰਾਬ ਆ, ਥੋੜ੍ਹਾ ਜਿਹਾ ਵੇਖਦੇ ਹਾਂ ਜਾ ਕੇ ਕਿਹੜਾ ਰੋਡ ਖਰਾਬ ਆ ਅੱਗੇ। ਇਹਦਾ ਪਹਾੜੀ ਅੱਗੇ ਟੁੱਟੀ ਹੋਈ ਆ ਅਤੇ ਰੋਡ ਬਲੋਕ ਹੋਇਆ ਸਾਰਾ ਹੀ। ਹਿਮਾਚਲ ਪੁਲਿਸ ਆਲਸੋ ਗੋਇੰਗ ਹੇਅਰ, ਹਿਮਾਚਲ ਪੁਲਿਸ ਵੀ ਜਾ ਰਹੀ ਹੈ। ਮੈਨੂੰ ਲੱਗਦਾ ਕਿ ਬੰਦੇ ਤਾਂ ਇੱਥੇ ਹੀ ਸੌ ਗਏ ਥੱਲੇ, ਦਰੀਆਂ ਵਿਛਾ ਗਏ। ਟ੍ਰੈਫਿਕ ਜਾਮ, ਕੀ ਹੋ ਗਿਆ? ਬੂਟਾ ਡਿੱਗ ਗਿਆ। ਚਲੋ ਲੈਟਸ ਗੋ, ਦੇਖ ਰਹੇ ਹਾਂ। ਜਾਮ ਲੱਗਾ ਪੂਰਾ ਹੀ ਇੱਥੇ, ਬੂਟਾ ਡਿੱਗ ਗਿਆ ਆ ਬਾਰਿਸ਼ ਦੀ ਵਜ੍ਹਾ ਦੇ ਨਾਲ। ਓਹੋ, ਪੂਰਾ ਰੋਡ ਬਲੋਕ ਹੋ ਗਿਆ ਇੱਥੇ। ਰਸਤਾ ਬਲੋਕ ਹੋ ਗਿਆ ਸਾਰਾ ਹੀ ਇਹਦੇ ਕਰਕੇ, ਹੁਣ ਪਹਾੜੀ ਪੁੜੀ ਡਿੱਗ ਗਈ ਇਹਦੇ ਕਰਕੇ ਬਲੋਕ ਹੋ ਗਿਆ। ਖੁੱਲ ਗਿਆ ਰਸਤਾ, ਹੁਣ ਚੱਲੀਏ। ਕਾਫੀ ਜਾਮ ਲੱਗਾ ਆ। ਉਹ ਜੀ ਜਾਮ ਖੁੱਲ ਗਿਆ, ਹੁਣ ਚੱਲੀਏ ਆਪਾਂ ਵੀ ਬਾਈਕ ਲੈ ਕੇ, ਅਤੇ ਟ੍ਰੈਫਿਕ ਵਗੈਰਾ ਖੁੱਲ ਗਈ ਆ। ਸਹੀ ਟਾਈਮ 'ਤੇ ਆਇਆ ਸੀ ਪੂਰਾ, ਕਿ ਜ਼ਿਆਦਾ ਟ੍ਰੈਫਿਕ ਖੁੱਲ ਗਈ ਆ। ਹੁਣ ਇਹਨੇ ਵੀਰਾਂ ਨੇ ਦੋਵਾਂ ਮਿੰਟਾਂ 'ਚ ਰਸਤਾ ਸਾਫ ਕਰਤਾ ਆ, ਬੜਾ ਹੀ ਟ੍ਰੈਫਿਕ ਹੋ ਗਿਆ ਇੱਥੇ ਇਕੱਠਾ। ਸਹੀ ਟ੍ਰੈਫਿਕ ਜਾਮ ਲੱਗਾ ਆ, ਇਹ ਬੰਦਿਆਂ ਨੇ ਡਬਲ ਡਬਲ ਗੱਡੀਆਂ ਵਿੱਚ ਪਾੜਤੀਆਂ, ਇਹਦੇ ਕਰਕੇ ਕੰਮ ਖਰਾਬ ਹੋ ਗਿਆ ਆ। ਆਪਣੀ ਲਾਈਨ 'ਚ ਰੱਖਦੇ ਨਹੀਂ ਮੈਂ ਗੱਡੀ 'ਤੇ। ਲਓ ਜੀ, ਹੁਣ ਬਸ ਚੰਬੇ ਪਹੁੰਚ ਗਏ ਹਾਂ। ਇਹ ਚੰਬੇ ਦਾ ਮੇਨ ਸਿਟੀ, ਜਿਹੜੀ ਚੰਬੇ ਦੀ ਐਂਟਰ ਕਰ ਲਿਆ ਆਪਾਂ ਚੰਬੇ 'ਚ। ਵੇਖੋ ਨਜ਼ਾਰੇ ਚੰਬੇ ਦੇ। ਇਹ ਆ ਗਿਆ ਜੀ, ਵੈਲਕਮ ਟੂ ਚੰਬਾ। ਚੰਬੇ 'ਚ ਮੈਂ ਐਂਟਰ ਕਰ ਚੁੱਕਿਆ ਇਸ ਲਈ। ਕਹਿੰਦੇ ਨਵਾਂ ਪੁੱਲ ਬਣਾਇਆ ਇਹਨੇ, ਅਤੇ ਅੰਗਰੇਜ਼ਾਂ ਦੇ ਟਾਈਮ ਦਾ ਪੁੱਲ ਵੀ ਹੈਗਾ ਚੰਬੇ ਦਾ। ਚਲਦੇ ਏਟੀਐਮ ਵੀ ਮਾਰੇ ਆ ਲਾ। ਚਲੀ, ਦੋ ਏਟੀਐਮ ਖੱਜਲ ਹੋ ਗਏ ਅਤੇ ਫਿਰ ਸਾਡੇ ਪੈਸੇ ਨਿਕਲ ਗਏ ਆ, ਅਤੇ ਸਾਡੀ ਟੀਮ ਬੜੀ ਅੱਗੇ ਚੱਲ ਗਈ। ਰਤੂ ਹੁਣ ਖਿੱਚ ਲਾ ਮੋਟਰਸਾਈਕਲ, ਟੀਮਾਂ ਹੁਣ ਚੱਲ ਗਈਆਂ ਅੱਗੇ, ਬੰਦੇ ਬੜੀ ਜਾ ਗਏ ਹੁਣ ਕਿੱਥੇ ਚੱਲ ਗਏ ਆ, ਸਾਡੇ ਰੁਲ ਗਏ ਆ। ਉਹਦੀ ਨੂੰ ਫੋਟੋ ਸ਼ੂਟ, ਕੈਮਰਾਮੈਨ ਕਿੱਥੇ ਬਹਿ ਕੇ ਫੋਟੋ ਖਿੱਚਣ ਦਿਆ? ਕੈਮਰਾਮੈਨ ਕਿੱਥੇ ਬਹਿ ਕੇ ਫੋਟੋ ਖਿੱਚੇਗਾ? ਚਲ ਚਲੀਏ, ਚੱਲ ਯਾਰ। ਉਹ ਚਾ ਅੱਗੇ ਆ ਯਾਰ, ਸਭ ਤੋਂ ਅੱਗੇ ਗਏ ਆ ਉਹ। ਉਹ ਯਾਰ ਜਦੋਂ ਮੋਟਰਸਾਈਕਲ ਕੱਢਿਆ ਉਹਨੇ, ਸਭ ਤੋਂ ਅੱਗੇ ਮੋਟਰਸਾਈਕਲ ਕੱਢਿਆ। ਆਓ, ਪਿੱਛੇ ਆ। ਚਲੋ ਠੀਕ ਆ, ਪਿੱਛੇ ਆ। ਅਸੀਂ ਕੋਈ ਨੀ ਆਇਆ ਅੱਗੇ। ਕਾਕਾ ਤੇਰੇ ਬਲਾਂ ਕੀ ਚੱਕਰ ਆ? ਭੈਣ ਖਰਾਬ ਹੋਣੀ ਹੋਈ, ਚੱਕਰ ਕੀ ਆ? ਸਾਡੇ ਸਾਡੇ ਡੇ ਜੱਲ ਦੇਖਾ ਡੇ, ਕਿਹੜੀ ਜੱਲ ਲਾ ਕੇ ਹੈ? ਕਿਹੜੀ ਜੱਲ ਬੈਠ ਸੱਟ ਬੈਠ ਬੰਦੇ ਨੇ ਆਰਾਮ ਰੂਮ ਕਰ ਲਿਆ। ਚੱਲੀਏ ਹੁਣ ਅਸੀਂ ਬਰਮੋਰ ਨੂੰ। ਕਿੰਨਾ ਕਿਲੋਮੀਟਰ ਹੈਗਾ ਬਰਮੋਰ? 50 ਕਿਲੋਮੀਟਰ ਹੈ, 50 ਕਿਲੋਮੀਟਰ ਹੈਗਾ ਬਰਮੋਰ। ਹੁਣ ਅਸੀਂ ਬਰਮੋਰ ਜਾ ਕੇ ਮਿਲਣੇ ਆ ਤੁਹਾਨੂੰ। ਬੰਦੇ ਸਾਡੇ ਥੱਕ ਜਾਂਦੇ ਛੇਤੀ, ਬਜ਼ੁਰਗ ਬੰਦੇ ਬੜੇ ਸਾਡੇ ਨਾਲ, 30-30 ਟੱਪ ਗਏ ਨੇ ਸਾਰੇ ਬਜ਼ੁਰਗ। ਬਰਮੋਰ ਜਾ ਕੇ ਮਿਲਦੇ ਹਾਂ, ਚਲੋ ਚੱਲੀਏ ਬਰਮੋਰ। ਇਹ ਵਾਲਾ ਰਸਤਾ ਜਦੋਂ ਬਾਰਿਸ਼ ਪਈ ਹੈ 3-4 ਦਿਨ ਲਗਾਤਾਰ, ਉਹਦੇ ਕਾਰਨ ਰਸਤਾ ਸਾਰਾ ਹੀ ਟੁੱਟ ਗਿਆ ਸੀ। ਇਹ ਪਹਾੜ ਥੱਲੇ ਥੱਲੇ ਆ ਗਿਆ ਸੀ ਇਹਦੇ ਕਾਰਨ, ਇਹਦੇ ਕਰਕੇ ਯਾਤਰਾ ਜੀ ਜਿਹੜੀ ਹੋ ਗਈ ਸਟੋਪ ਥੋੜ੍ਹੇ ਦਿਨ, ਹੁਣ ਫਿਰ ਤੋਂ ਰਸਤਾ ਸਾਰਾ ਕਰ ਦਿਆ। ਬਰਮੋਰ 44 ਕਿਲੋਮੀਟਰ, ਬਰਮੋਰ ਹੈਗਾ ਜੀ 44 ਕਿਲੋਮੀਟਰ। ਇਹ ਡੈਮ ਆ ਗਿਆ ਜੀ, ਸਾਰੇ ਦਰਵਾਜ਼ੇ ਬੰਦ ਹੈ, ਤਾਂ ਵੀ ਥੱਲੋਂ ਪਾਣੀ ਨਿਕਲੀ ਜਾਂਦਾ। ਤੇ ਡੈਮ ਦਾ ਨਾਂ ਪਤਾ ਨਹੀਂ ਕੀ ਆ, ਰੁੱਤ ਤੈਨੂੰ ਪਤਾ ਡੈਮ ਦਾ ਨਾਂ? ਉਹ ਖੂਬਸੂਰਤ ਨਜ਼ਾਰੇ ਡੈਮ, ਝੀਲ ਆ ਪਿੱਛੇ ਡੈਮ, ਜਿੱਥੇ ਪਾਣੀ ਸਟੋਰ ਕੀਤਾ ਹੋਇਆ ਨੇ। ਇਹਦਾ ਦਿਮਾਗ ਖਰਾਬ ਹੋ ਗਿਆ ਕਾਕੇ ਦਾ, ਉਹ ਲੱਗਾ ਸੀ ਚੰਬੇ ਤੋਂ ਭੈਣ ਕੈਮਰਾ ਬਣਾ ਬਣਾ ਵੀਡੀਓ ਬਣਾਉਣ, ਵੇਖੋ ਵੀਡੀਓ ਦਾ ਕਸੂਰ ਚੜਿਆ ਇੱਥੇ, ਰੁਕ ਗਿਆ ਰੁਕ ਗਿਆ। ਇੱਥੇ ਤਾਂ ਕੀੜਾ ਜਾਗ ਰਿਹਾ 2 ਮਿੰਟ ਬਾਅਦ, ਫਿਰ ਤੋਂ ਕੀੜੇ ਜਾ ਕੇ ਦੇਖੋ। ਆਏ ਆਏ ਨਜ਼ਾਰੇ, ਮੂੰਹ ਵੇਖ ਕੇ ਦਵਾਂ ਬਈ, ਐਂਕਲ ਨਿਕਲੇ ਕਿਹੜੇ ਮਾਰਦਾ ਜੀ, ਵੇਖ ਲਾ ਤਾਂ ਵੀਡੀਓ ਬਣਾ ਦੇ ਪਿੱਛੋ ਜੀ, ਉਹ ਨਹੀਂ ਕਰਨੀ ਹੁੰਦੀ ਯਾਰ ਕਦਾ।
ਪਾਵਰ ਹਾਊਸ ਆ ਰਵਾਈਨ ਚੱਲਦੀ ਆ ਕਿੱਥੇ ਬੀਜ ਵਾਲੀ ਦੁਨਾਲੀ ਪਿੰਡ ਪਹੁੰਚ ਗਿਆ ਅਸੀਂ ਸ਼ੰਕਰ ਭਗਵਾਨ ਦਾ ਲੱਗਾ ਲੰਗਰ ਸੈਂਤੀਵਾਂ ਲੰਗਰ ਹੈ ਸ਼ੰਕਰ ਭਗਵਾਨ ਦਾ ਇਹ ਦੋਵੇਂ ਬੰਦਿਆਂ ਨੇ ਕੋਈ ਲੰਗਰ ਨਹੀਂ ਛੱਡਿਆ ਕਿਸੇ ਹੋਰ ਲੰਗਰ ਸੁਸ਼ਵਾ ਛੱਡ ਦੇ ਕੋਈ ਲੰਗਰ ਛੱਡ ਦੇ ਸੈਂਤੀਵਾਂ ਲੰਗਰ ਆਏ ਮੈਂ ਜਿਸ ਨੂੰ ਬਹਿ ਗਿਆ ਕਿਸ਼ ਪਾਣੀ ਲੱਗੇ ਦਾ ਮੈਨੂੰ ਪਤਾ ਦੋ ਪੂਰੀਆਂ ਖਾਣ ਵਾਲਾ ਹੀ ਬਸ ਦੋ ਕਿੰਨਾ ਕੁ ਲੁੱਕ ਜਾਏਗਾ ਤੂੰ ਚੱਲੀਏ ਫਿਰ ਤਾਂ ਬਰਮੋਰ ਬਰਮੋਰ ਦੂਰ ਹੀ ਬੜੀ ਹੈ ਚਾਂਬੇ ਤੋਂ ਟਾਈਮ ਹੀ ਬੜਾ ਲੱਗਿਆ ਜਾਂਦੇ 50-60 ਕਿਲੋਮੀਟਰ ਰਹੀ ਅਤੇ ਹੁਣ ਬਸ 15 ਕਿਲੋਮੀਟਰ ਰਹਿ ਗਿਆ ਅਤੇ ਸਾਡੇ ਪਿੰਡ ਵਾਲਿਆਂ ਨੇ ਲੰਗਰ ਲਾਇਆ ਇੱਥੇ ਬਰਮੋਰ ਕਿੱਥੇ ਜਾਣਾ ਉਹਨੇ ਬਸ ਬਰਮੋਰ ਚਲੋ ਅੱਗੇ ਦੇਖਦੇ ਹਾਂ ਕੀ ਚਲੋ ਜੀ ਚੱਲੀਏ ਬਰਮੋਰ ਕਿਹ ਰਿਹਾ ਚੌਥਾ ਡੈਮ ਚਾਰ ਡੈਮ ਆ ਗਏ ਰਸਤੇ 'ਚ ਇਹ ਅੰਡਰਗਰਾਊਂਡ ਰਸਤਾ ਡੈਮ ਦੇ ਮੇਰੇ ਮਾਮਾ ਜੀ ਆਏ ਸੀ ਇੱਥੇ ਮਨੀ ਮਹੇਸ਼ ਮੇਰੇ ਤੋਂ ਦੋ ਦਿਨ ਪਹਿਲੇ ਆਏ ਆ ਹੌਲੀ ਚਲਾ ਯਾਰ ਦੋ ਦਿਨ ਪਹਿਲੇ ਆਏ ਸੀ ਮਾਮਾ ਜੀ ਉਹਨੇ ਮਨੀ ਮਹੇਸ਼ ਤੇ ਆਏ ਦੋ ਦਿਨ ਇੱਥੇ ਕੱਲ੍ਹ ਰਾਤੀ ਮੇਰੀ ਫੋਨ 'ਚ ਗੱਲ ਹੋਈ ਅਤੇ ਕਹਿੰਦੇ ਕਿ ਰਸਤਾ ਰੁਸਤਾ ਖਰਾਬ ਹੈ ਥੋੜ੍ਹਾ ਧਿਆਨ ਨਾਲ ਆਇਓ ਪਰ ਸ਼ੰਕਰ ਭਗਵਾਨ ਦੀ ਮਿਹਰ ਰਹੀ ਆ ਧੁੱਪ ਚੜ੍ਹੀ ਆ ਬੜਾ ਵਧੀਆ ਵੈਦਰ ਹੋਇਆ ਇੱਥੇ ਆਈ ਲਵ ਪਰ ਮੋਰ ਮਹਾਦੇਵ